ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ? ਆਪਾਂ ਜੀ ਆਹ LCD ਪੈਨਲ ਤਿਆਰ ਕੀਤਾ ਜੀ, ਅਤੇ ਦੱਸੋ ਕਮੈਂਟ ਕਰਕੇ ਕਿਵੇਂ ਲੱਗਿਆ। ਇੱਧਰਲੇ ਪਾਸੇ ਆਪਣਾ ਹਿਟਨ ਦਰਵਾਜ਼ਾ ਜੀ, ਅਤੇ ਜਿਹੜਾ ਆਹ ਆਪਣੀ ਲਾਈ ਹੋਈ ਪ੍ਰੋਫਾਈਲ ਲਾਈਟ, ਇਹ ਦੱਸਿਓ ਕਮੈਂਟ ਕਰਕੇ ਵੀਰ ਭਰਾ ਵੀ ਕਿਵੇਂ ਲਾਈਏ ਕਿ ਨਾ ਲਾਈਏ। ਅਤੇ ਬਾਕੀ ਤਾਂ ਸਾਰਾ ਓਕੇ ਆ। ਇੱਕ ਆਪਾਂ ਇੱਥੇ ਜੇ ਸ਼ੈਲਫ ਪਾਉਣੀ ਹੈ ਜੀ, ਉਹਦੇ ਉੱਤੇ ਆਪਾਂ ਰੱਖਣਾ ਵਾਈਫਾਈ ਵਾਲਾ, ਅਤੇ ਬਹੁਤ ਸੋਹਣਾ ਲੱਗੂ ਉਹਦੇ ਨਾਲ ਜੀ। ਅਤੇ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਿਆ। ਜੇ ਵੀਡੀਓ ਆਪਣੀਆਂ ਵਧੀਆ ਲੱਗਦੀਆਂ ਵੀਰੋ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।